ਸਤਿ ਸ਼੍ਰੀ ਅਕਾਲ ਜੀ। ਮੋਟਰਸਾਈਕਲ ਆਏ ਦੀ ਆਪਣੇ ਕੋਲ ਯੂਪੀ ਸਹਾਰਨਪੁਰ ਏਰੀਏ ਤੋਂ। ਇਹਦੇ ਵਿੱਚ ਕੀ ਪ੍ਰੋਬਲਮ ਆ ਕਿ ਹਾਂਜੀ ਮੋਟਰਸਾਈਕਲ ਦੇ ਉੱਪਰੋਂ ਆਵਾਜ਼ਾਂ ਕਾਫੀ ਆ ਰਹੀਆਂ ਦੀ ਤੇ ਮੋਟਰਸਾਈਕਲ ਨੂੰ ਛੋਟੀਆਂ ਮੋਟੀਆਂ ਹੋਰ ਪ੍ਰੋਬਲਮਾਂ ਦੀ ਤੇ ਮਗਲੈਲ ਵੀ ਤੁਸੀਂ ਦੇਖ ਸਕਦੇ ਹੋ ਘੱਟ ਨਿਕਲਿਆ। ਤੇ ਉਹਦੇ ਪਿੱਛੇ ਇੱਕ ਕਾਰਨ ਇਹ ਵੀ ਹੈ ਕਿ ਆ ਤੁਸੀਂ ਫਿਲਟਰ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਵਿੱਚੋਂ ਆਵਾਜ਼ਾਂ ਆਉਣੀਆਂ ਲਾਜ਼ਮੀ ਨੇ ਜਦੋਂ ਇੰਨਾ ਬੁਰਾ ਹਾਲ ਹੋਵੇ। ਇਹ ਸਕਸ਼ਨ ਫਿਲਟਰ ਆ। ਇਹ ਬਹੁਤ ਸਾਰੇ ਵੀਰ ਭਰਾਵਾਂ ਨੇ ਇਹ ਵੀ ਪੁੱਛਿਆ ਕਿ ਹਾਂਜੀ ਇਹ ਲੱਗਿਆ ਕਿੱਥੇ ਹੁੰਦਾ। ਇਹ ਆਹ ਦੇਖੋ ਜੀ, ਇਹਦੇ ਉਰੇ ਆ ਇਹਦਾ ਪੁਆਇੰਟ ਇੱਥੇ ਲੱਗਿਆ ਹੁੰਦਾ। ਆਹ ਤੁਸੀਂ ਦੇਖ ਸਕਦੇ ਹੋ, ਆਹ ਉਰੇ ਇੱਥੇ ਆ, ਇੱਦਾਂ ਉੱਪਰ ਨੂੰ ਲੱਗਿਆ ਹੁੰਦਾ ਤੇ ਇਹਦੇ ਉੱਤੇ ਇਹਦਾ ਕੈਪ ਆ। ਤੇ ਇਹਨੂੰ ਜ਼ਰੂਰ ਚੈੱਕ ਕਰਾਓ ਜਦ ਕਦੇ ਵੀ ਸਰਵਿਸ ਕਰਾਉਣੇ ਹੋ। ਇਹਨੂੰ ਖੁਲਵਾਓ, ਹਮੇਸ਼ਾ ਇਹਨੂੰ ਖੁਲਾ ਕੇ ਚੈੱਕ ਕਰਵਾਓ ਤਾਂ ਜੋ ਤੁਹਾਡੇ ਇੰਜਣ ਨੂੰ ਤੇਲ ਦੀ ਸਪਲਾਈ ਪੂਰੀ ਮਿਲਦੀ ਰਹੇ ਕੰਟੀਨਿਊਸ, ਤਾਂ ਜੋ ਤੁਹਾਡੇ ਇੰਜਣ ਦੇ ਵਿੱਚ ਜਦੋਂ ਤੇਲ ਦੀ ਸਪਲਾਈ ਪੂਰੀ ਮਿਲੂਗੀ ਤਾਂ ਇੰਜਣ ਦੇ ਵਿੱਚ ਕੋਈ ਦਿੱਕਤ ਆਉਣੀ ਨਹੀਂ। ਜੇਕਰ ਤੇਲ ਦੀ ਸਪਲਾਈ ਨਹੀਂ ਮਿਲਣੀ ਤਾਂ ਇੰਜਣ ਦੇ ਵਿੱਚੋਂ ਆਵਾਜ਼ਾਂ ਆਉਣੀਆਂ ਲਾਜ਼ਮੀ ਨੇ। ਆਹ ਤੁਸੀਂ ਦੇਖ ਹੀ ਸਕਦੇ ਹੋ ਕਿ ਹਾਂਜੀ ਲਓ ਕਿੰਨਾ ਜ਼ਿਆਦਾ ਕਚਰਾ ਨਿਕਲ ਰਿਹਾ। ਇਹਨੂੰ ਜ਼ਰੂਰ ਚੇਂਜ ਕਰਾਇਆ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀ ਆਪਣੇ ਵੀਰ ਭਰਾਵਾਂ ਕੋਲ ਇੱਦਾਂ ਦੇ ਬੋਲਟ ਰੱਖੇ ਹੋਏ ਨੇ ਜੂਸੀ ਮਾਡਲ, ਇਹਨਾਂ ਦੇ ਆਹ ਫਿਲਟਰ ਅੱਜ ਤੁਹਾਨੂੰ ਦਿਖਾ ਵੀ ਦਿੱਤਾ ਕਿੱਥੇ ਹੁੰਦਾ। ਤੇ ਇਹਦੇ 2 ਨਟ ਲੱਗੇ ਹੁੰਦੇ ਨੇ, ਸਿਰਫ ਆਹ 2 ਨਟ ਖੋਲ੍ਹ ਕੇ ਇਹਨੂੰ ਤੁਸੀਂ ਖੋਲ੍ਹ ਸਕਦੇ ਹੋ। ਇਹਦੇ ਆਹ ਥੱਲੇ ਲੱਗਿਆ ਹੁੰਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਨਿੰਮਾ ਬੋਲਟ ਖੰਨਾ, ਤਾਂ ਜੋ ਹਰੇਕ ਭਰਾ ਨੂੰ ਇਹ ਗੱਲ ਦਾ ਪਤਾ ਲੱਗੇ ਤੇ ਉਹਨਾਂ ਦਾ ਪੈਸੇ ਦਾ ਬਚਾ ਰਹੇ। ਨਹੀਂ ਤਾਂ ਫਿਰ ਜਦੋਂ ਇੰਜਣ ਖੁੱਲ੍ਹਦਾ ਫਿਰ 10 ਤੋਂ 15 ਹਜ਼ਾਰ ਦਾ ਖਰਚਾ ਆ ਜਾਂਦਾ। ਇਸ ਕਰਕੇ ਕਹਿੰਦੇ ਹੁੰਦੇ ਆ ਕਿ ਹਾਂਜੀ ਪਹਿਲਾਂ ਹੀ ਧਿਆਨ ਰੱਖੋ ਤਾਂ ਜੋ ਤੁਹਾਨੂੰ ਅੱਗੇ ਚੱਲ ਕੇ ਫਿਊਚਰ ਦੇ ਵਿੱਚ ਖਰਚਾ ਨਾ ਕਰਨਾ ਪਵੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ। ਨਿੰਮਾ ਬੋਲਟ ਖੰਨਾ।